ਸਰਤਾਜ, ਕਿੰਨਾ ਸੋਹਣਾ ਲੱਗ ਰਿਹਾ ਪੁੱਤਰ, ਨਜ਼ਰ ਲੱਗੀ ਮੇਰੇ ਚੰਨ ਨੂੰ। ਸਰਤਾਜ, ਅੱਜ ਮੈਂ ਬਹੁਤ ਖੁਸ਼ ਹਾਂ, ਤੂੰ ਮੇਰੇ ਫੈਸਲੇ ਨੂੰ ਮੰਨਿਆ। ਆਈ ਐਮ ਰੀਅਲੀ ਪ੍ਰਾਊਡ ਆਫ ਯੂ। ਚੱਲ, ਹੁਣ ਨਾ ਬਾਹਰ ਸਾਰੇ ਵੇਟ ਕਰ ਰਹੇ ਨੇ, ਆਪਾਂ ਗੁਰਦੁਆਰਾ ਸਾਹਿਬ ਜਾਣ ਲਈ ਲੇਟ ਹੋ ਰਹੇ ਹਾਂ। ਸਭ ਤੇਰੀ ਗਲਤੀ ਹੈ ਗੁਰਮੁਖ। ਇਹ ਕੀ ਕਹਿ ਰਹੇ ਹੋ ਮਨਿੰਦਰ ਜੀ ਤੁਸੀਂ? ਇਹ ਸਭ ਦਾ ਇਲਜ਼ਾਮ ਤੁਸੀਂ ਮੇਰੇ ਤੇ ਕਿਵੇਂ ਲਾ ਸਕਦੇ ਹੋ? ਗੁਰਮਨ, ਅੱਜ ਕਿਰਤ ਦੇ ਦੁਖੀ ਹੋਣ ਦੀ ਸਭ ਤੋਂ ਵੱਡੀ ਵਜ੍ਹਾ ਤੇਰੇ ਇੰਨੇ ਸਾਲਾਂ ਦੀ ਕੁਰਬਾਨੀ ਹੈ ਗੁਰਮਨ। ਇੰਨੀ ਕੋਸ਼ਿਸ਼ਾਂ ਦੇ ਬਾਵਜੂਦ ਵੀ ਕਿਰਤ ਨੂੰ ਉਸਦਾ ਪਿਆਰ ਨਹੀਂ ਮਿਲਿਆ। ਅੱਜ ਸਾਡੀ ਵਜ੍ਹਾ ਤੋਂ ਕਿਰਤ ਦੀਆਂ ਅੱਖਾਂ 'ਚ ਹੰਝੂ ਨੇ ਗੁਰਮਨ। ਜਿਸ ਬੱਚੀ ਨੂੰ ਅਸੀਂ ਥੋੜ੍ਹਾ ਵੀ ਉਦਾਸ ਨਹੀਂ ਦੇਖ ਸਕਦੇ ਸੀ, ਅੱਜ ਉਹਦੀ ਪੂਰੀ ਜ਼ਿੰਦਗੀ ਉਦਾਸ ਹੋ ਚੁੱਕੀ ਹੈ। ਗੁਰਮਨ, ਮੈਂ ਕਦੇ ਵੀ ਤੇਰੇ ਅਤੇ ਮੇਰੇ ਫੈਸਲੇ 'ਤੇ ਸ਼ੱਕ ਨਹੀਂ ਕੀਤਾ, ਪਰ ਅੱਜ ਮੈਨੂੰ ਲੱਗਦਾ ਕਿ ਸਾਡੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ। ਗੁਰਮਨ, ਜੇ ਅਸੀਂ ਇੰਨੇ ਸਾਲਾਂ ਪਹਿਲੇ ਸ਼ੰਮੀ ਅਤੇ ਪ੍ਰਭਜੋਤ ਤੋਂ ਉਹਨਾਂ ਦੀ ਕਿਰਤ ਨਾ ਲੈਂਦੇ ਤਾਂ ਸ਼ਾਇਦ ਅੱਜ ਕਿਰਤ ਨੇ ਉਸ ਘਰ 'ਚ ਖੁਸ਼ ਹੋਣਾ ਸੀ ਅਤੇ ਸ਼ੰਮੀ ਨੇ ਉਸਦੀ ਮਨਪਸੰਦ ਦੇ ਮੁੰਡੇ ਨਾਲ ਉਹਦਾ ਵਿਆਹ ਕਰਨਾ ਸੀ ਅਤੇ ਅੱਜ ਕਿਰਤ ਨੂੰ ਆਪਣੀ ਇਸ ਕਿਸਮਤ 'ਤੇ ਰੋਣਾ ਨਹੀਂ ਪੈਣਾ ਸੀ। ਗੁਰਮਨ, ਤੁਸੀਂ ਇਹ ਸੋਚ ਵੀ ਕਿਵੇਂ ਸਕਦੇ ਹੋ ਮਨਿੰਦਰ ਜੀ? ਤੁਹਾਨੂੰ ਵੀ ਪਤਾ ਹੈ ਉਦੋਂ ਹਾਲਾਤ ਕਿੱਦਾਂ ਦੇ ਸੀ। ਹੁਣੇ ਡਾਊਨਲੋਡ ਕਰੋ Z5 ਐਪ ਤੇ ਵੇਖੋ ਆਪਣੇ ਪਸੰਦੀਦਾ ਸ਼ੋਜ਼ ਦੇ ਸਾਰੇ ਐਪੀਸੋਡ ਕਿਤੇ ਵੀ ਕਦੇ ਵੀ ਬਿਲਕੁਲ ਮੁਫਤ।